ਤੁਸੀਂ ਦੇਖਿਆ ਉਹਨੂੰ ਸਹੀ ਢੰਗ ਨਾਲ? ਸਾਡੇ ਸਾਡੇ ਐਡਵੋਕੇਟ ਜਨਰਲ ਨੇ ਕੀ ਕਿਹਾ, ਹਾਈ ਕੋਰਟ ਨੇ ਕਿਹਾ ਕਿ ਜਦੋਂ ਤੁਸੀਂ ਲਾਇਆ ਇਹਦਾ ਕੁਛ ਗਰਾਊਂਡ ਪੂਰੀ ਤਿਆਰ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਲਓ ਜੀ ਇਹਦੇ ਜਿਹੜਾ ਰਹਿੰਦਾ ਉਹ ਗਰਾਊਂਡ ਤਿਆਰ ਕਰ ਦਿੰਦੇ, ਬਸ ਇੰਨੀ ਗੱਲ ਹੈ। ਹੋਰ ਕੀ ਹੈ, ਲਾਤਾਂ ਨੂੰ ਲਾਵਾਂਗੇ, ਕਿਉਂ ਨਹੀਂ ਲਾਵਾਂਗੇ? ਅਸੀਂ ਹਾਈਕੋਰਟ ਦੀ ਮਾਨਯੋਗ, ਹਾਈਕੋਰਟ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ। ਹਾਈਕੋਰਟ ਨੇ ਜੋ ਡਾਇਰੈਕਸ਼ਨ ਦਿੱਤੀ ਆ ਉਹ ਪੇਪਰ ਪੂਰੇ ਕਰਕੇ ਦੁਬਾਰਾ ਕਾਰਵਾਈ ਕਰ ਰਹੇ। ਦੁਬਾਰਾ ਕੁਰਸੀ ਤੋਂ ਮਨੀਸ਼ਾ ਗੁਲਾਟੀ ਨੂੰ ਲਾਉਂਗਾ, ਬਿਲਕੁਲ ਲਾਵਾਂਗੇ, ਕਿਉਂ ਨਹੀਂ ਲਾਵਾਂਗੇ? ਸਰਕਾਰ ਜੋ CM ਸਾਹਿਬ, ਜੋ ਪੰਜਾਬ ਸਰਕਾਰ ਨੇ ਫੈਸਲਾ ਕਰਨਾ, ਜਿਸ ਬੰਦੇ ਨੂੰ ਚੇਅਰਮੈਨੀ ਦੇਣੀ, ਉਹ ਤਾਂ CM ਸਾਹਿਬ ਦੇ ਅਧਿਕਾਰ ਖੇਤਰ 'ਚ ਹੈ, ਕਿ ਵਿਅਕਤੀਗਤ ਕਿਸੇ ਦੇ ਅਧਿਕਾਰ ਖੇਤਰ 'ਚ ਥੋੜ੍ਹਾ। ਇਸ ਕਰਕੇ ਜਿਹੜਾ ਕੋਈ ਹਾਈ ਕੋਰਟ ਨੇ ਜੋ ਸਾਨੂੰ ਡਾਇਰੈਕਸ਼ਨ ਕੀਤੀ ਉਹਨੂੰ ਮੰਨਦੇ ਹੋਏ ਦੁਬਾਰਾ ਉਹ ਕਾਰਵਾਈ ਕਰਾਂਗੇ, ਕੋਈ ਇੱਦਾਂ ਦੀ ਕੋਈ। ਪਰ ਇਹੀ ਇਲਜ਼ਾਮ ਮਨੀਸ਼ਾ ਗੁਲਾਟੀ ਔਰ ਉਹਨਾਂ ਦੇ ਐਡਵੋਕੇਟ ਲਗਾ ਰਹੇ ਨੇ ਕਿ ਜੋ ਐਲੀਜੀਬਿਲਟੀ ਹੈ ਜਾਂ ਫੰਕਸ਼ਨਿੰਗ ਹੈ ਉਸ ਦੇ ਬੇਸਿਸ 'ਤੇ ਨਹੀਂ ਹਟਾਇਆ ਜਾ ਰਿਹਾ, ਸਿਰਫ ਇਹ ਹੈ ਕਿ ਸਰਕਾਰ ਹਟਾਉਣਾ ਚਾਹੁੰਦੀ ਹੈ, ਇੱਕ ਵਿੰਡੇਟਾ ਹੈ। ਸਰ ਉਹਨਾਂ ਦੇ ਕਹਿਣ ਨਾਲ ਥੋੜ੍ਹੀ ਗੱਲ ਬਣੂਗੀ, ਉਹ ਤਾਂ CM ਸਾਹਿਬ ਨੇ ਦੇਖਣਾ ਕਿ ਪੰਜਾਬ ਦੇ ਵਿੱਚ ਕਿਹੜਾ ਮੰਤਰੀ, ਕਿਹੜਾ ਸਾਡਾ ਚੇਅਰਮੈਨ, ਕਿਹੜਾ ਸਹੀ ਕੰਮ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ। ਜੋ CM ਸਾਹਿਬ ਨੂੰ ਲੱਗਦਾ ਕਿ ਨਹੀਂ ਕਰ ਰਹੇ ਅਤੇ ਤਾਂ ਹੀ ਉਹਨਾਂ ਨੂੰ ਚੇਂਜ ਕੀਤਾ। ਜੋ ਹਾਈਕੋਰਟ ਨੇ ਦੁਬਾਰਾ ਗਰਾਊਂਡ ਤਿਆਰ ਕਰ ਲਈ, ਜਿਹੜੇ ਚੀਜ਼ਾਂ ਮੰਗੀਆਂ ਉਹ ਸਾਡੇ ਐਡਵੋਕੇਟ ਜਨਰਲ ਸਾਹਿਬ ਦੇਣਗੇ। ਹਾਂ, ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ ਯੂਟਰਨ ਨਹੀਂ ਕੀਤਾ, ਕੋਈ ਬਿਲਕੁਲ ਨਹੀਂ, ਅਸੀਂ ਕਿਤੇ ਯੂਟਰਨ ਨਹੀਂ ਕੀਤਾ। ਸਾਡੀ ਸਰਕਾਰ ਦਾ ਫੈਸਲਾ ਬਿਲਕੁਲ ਠੀਕ ਸੀਗਾ ਔਰ ਦੁਬਾਰਾ ਹਾਈਕੋਰਟ ਜੋ ਸਾਡੇ ਕੋਲ ਪੇਪਰ ਮੰਗਦੀ ਉਹ ਆਪਾਂ ਕਰਦੇ, ਕੋਈ ਗੱਲ ਨਹੀਂ। ਹੋਰ ਦੱਸੋ। ਧੰਨਵਾਦ ਸਰ। ਸੁੰਦਰ ਸ਼ਾਮ ਅਰੋੜਾ ਦੇ ਘਰੇ ਅੱਜ ਵਿਜੀਲੈਂਸ ਬਿਊਰੋ ਵੱਲੋਂ ਬੜੀ ਸਰਚ ਕੀਤੀ ਜਾ ਰਹੀ ਹੈ, ਪੈਮਾਇਸ਼ ਕੀਤੀ ਜਾ ਰਹੀ ਹੈ ਪ੍ਰੋਪਰਟੀ ਦੀ ਜੋ ਹੈ ਉਹਨਾਂ ਦੀ। ਦੇਖੋ, ਇੱਕ ਸਿੱਧਾ ਜਿਹਾ ਫਾਰਮੂਲਾ, ਸਾਡੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀਗਾ ਕਿ ਕਰਪਸ਼ਨ ਮੁਕਤ ਪੰਜਾਬ ਦੇ ਸਰਕਾਰ ਬਣਾਵਾਂਗੇ ਔਰ ਅਸੀਂ ਉਹ ਕੋਸ਼ਿਸ਼ ਦੇ ਵਿੱਚ ਲੱਗੇ ਹਾਂ। ਕੋਈ ਵੀ ਬੰਦਾ, ਚਾਹੇ ਰੂਲਿੰਗ 'ਤੇ ਰਿਹਾ, ਚਾਹੇ ਅਸੀਂ ਹਾਂ, ਚਾਹੇ ਕੋਈ ਸਾਬਕਾ, ਚਾਹੇ ਕੋਈ ਮੌਜੂਦਾ, ਜਿਹਨੇ ਵੀ ਕਰਪਸ਼ਨ ਕੀਤੀ ਹੈ ਜਾਂ ਕਰ ਰਿਹਾ, ਉਹਦੇ ਖਿਲਾਫ ਸਖ਼ਤ ਕਾਰਵਾਈ ਹੋਣੀ ਹੋਣੀ ਆ, ਅੱਜ ਨਹੀਂ ਕੱਲ੍ਹ ਹੋਏਗੀ, ਭਾਵੇਂ ਜੋ ਮਰਜ਼ੀ ਹੋਵੇ। ਬਾਬਾ ਸੁਲਤਾਨ ਜੀ, ਗੋਲਡ ਮੈਡਲਿਸਟ, ਤੁਹਾਡੇ ਸ਼ਹਿਰ ਵਿੱਚ ਪਹਿਲੀ ਵਾਰ, ਅਦਭੁਤ ਸ਼ਕਤੀ, ਚਮਤਕਾਰ ਦੇਖੋ। ਦੇਸ਼ ਵਿਦੇਸ਼ 'ਚ ਬੈਠੇ ਸਾਨੂੰ ਵਟਸਐਪ ਉੱਤੇ ਵੀ ਕਾਲ ਕਰ ਸਕਦੇ ਨੇ। ਘਰ ਬੈਠੇ 11 ਮਿੰਟਾਂ ਵਿੱਚ 101% ਗਰੰਟੀ ਨਾਲ ਸਮਾਧਾਨ, ਵਸ਼ੀਕਰਨ ਅਤੇ ਮੁੱਠ ਕਰਨੀ ਦੇ ਮਾਹਰ, ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ, ਨੌਕਰੀ, ਪ੍ਰਮੋਸ਼ਨ, ਕਾਰੋਬਾਰ ਵਿੱਚ ਪਰੇਸ਼ਾਨੀ, ਘਰ 'ਚ ਝਗੜਾ, ਬਰਕਤ, ਔਲਾਦ ਕਹਿਣੇ ਤੋਂ ਬਾਹਰ ਹੋਣਾ, ਕੋਰਟ ਕੇਸ, ਤਲਾਕ, ਪ੍ਰੋਪਰਟੀ ਡਿਸਪਿਊਟ, ਗੁਪਤ ਰੋਗ, ਪੁਰਾਣਾ ਦਰਦ, ਪਤੀ ਪਤਨੀ ਵਿੱਚ ਅਣਬਣ, ਜਾਦੂ ਟੂਣਾ, ਮਨਮੋਹਣੀ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ ਸਦਾ ਲਈ, ਰੁੱਸੇ ਨੂੰ ਮਨਾਉਣਾ, ਪਿਆਰ, ਮੁਹੱਬਤ। ਬਾਬਾ ਸੁਲਤਾਨ ਜੀ, 87913-81830।